Like the video, subscribe to the channel and press the bell icon for latest video update. दर्शकों, कैप्टन अमरिंदर दा नवजोत सिंह सिद्धू ते कुछ अपने मंत्रियों ते एमएलए नाल लगातार विवाद चल रहा। हुणे 15-20 मिनट पहला सिद्धू साहब ने फिर ट्वीट किया हैगा कि कैप्टन साहब ने नो एक्शन ऑन ड्रग्स, नो एक्शन ऑन सेक्रेटरी, नो वाइट पेपर ऑन पावर परचेज एग्रीमेंट्स, नो एक्शन ऑन माफिया राज, only action against our party colleagues to protect Badal and Majithia. ਇਹ ਸ਼ਰੇਆਮ ਉਹਨਾਂ ਨੇ ਲਾਇਆ ਹੈਗਾ। ਇਸ ਤਰ੍ਹਾਂ ਹੀ ਪ੍ਰਗਟ ਸਿੰਘ ਵੀ ਉਹਨਾਂ ਨੇ ਕਿਹਾ ਹੈਗਾ ਵੀ ਉਹਨਾਂ ਨੂੰ ਧਮਕੀ ਦਿੱਤੀ ਹੈਗੀ ਆ। ਇਸ ਬਾਰੇ ਅਸੀਂ ਇੱਕ ਅਨਾਲਿਸਿਸ ਦੇਖਦੇ ਹੈਗੇ। ਦੇਖੋ ਜੀ, ਇਹ ਤਾਂ ਕੀ ਸੱਚ ਆ ਕੀ ਝੂਠ ਹੈ ਤਾਂ ਪਾਰਟ ਆਫ ਇਨਵੈਸਟੀਗੇਸ਼ਨ। ਹਾਂਜੀ, ਪਰ ਜੇ ਸਮੇਂ ਤੇ ਕੀਤਾ ਜਾ ਰਿਹਾ, ਇਹ इस तरह लग रहा भी जिवें तुसीं दस्या भी ये सिद्धू साहब नूं दबाव विच लियाउण लई कीता जा रहा। जी जी, मैं समझदा कि ये जिहड़ी सरकारी एजेंसियां दी दुरवरतों ही किया जा सकदा। कदी कोई ईडी की वरतों कर लैंदा, कदी कोई विजिलेंस की वरतों कर लैंदा, कदी कोई सीबीआई की वरतों कर लैंदा। पर ज्यादा तरीके ज्यादा तौर पर जे देखा जाए जिन्ने केस अज तक विजिलेंस कोल गए या नतीजा तक निकलिया, ये सिर्फ कराउण लई वरते जांदे आ। अजे भी कई ईडी दी फाइलां हाई कोर्ट जी पईआं, उह जे खलौणियां हुंदियां तां उह भी खुल सकदियां सी, उह नहीं छेड़ियां गईआं। इहदे नाल की लगदा तुहानूं, जिहड़ी कांग्रेस दा पोलिटिकल इमेज डाउन नहीं हो रहा हैगा? इह मतलब अगली सरकार हो सकदा बणे जां ना बणे, उह तां जुदी गल हैगी आ। इहनूं हैंडल करन नूं, क्राइसिस नूं होर कोई तरीके नहीं हैगे? जां जे कोई एमएलए जां मिनिस्टर वोकल आ, उहदी परसनल तौर ते कॉम्पिटेंट अथॉरिटी नूं मीटिंग करनी चाहीदी। दरअसल ना, कांग्रेस की एक समस्या यह है भी उन्हां दी जिहड़ी सेंट्रल लीडरशिप है ना, वड्डी लीडरशिप है उन्हां दी, वह कमजोर पै चुकी है, बहुत कमजोर है। हाँ जी हाँ जी, उहदे कमजोर ना होण करके जिहड़ा हुण इह स्टेट एक ऐसी स्टेट है जिहदे विच उन्हां दीआं बहुती स्टेटां दे विच है नहीं सरकारां, पंजाब दे विच सरकार। हाँ जी, पंजाब का मुख्यमंत्री वो सेंट्रल लीडरशिप के अधीन ना होके कई बार मैं इदा लगन लग पैंदा भी एक रीजनल पार्टी के प्रधान के तौर पर काम कर रहे। जी जी, ये फिर यह प्रभाव जरूर जाता है भी जिहड़ा मुखी हुंदा जिहड़ा ये कहे भी बाकी तुहाडे किते नहीं कुछ भी, मैं सारा कुछ तुहाडा सांभी बैठा। जो बार बार उहनूं उहदी होवे ना, उहनूं कमेंट उहदे उहदे उत्ते कमेंट होण, बार बार उहनूं कहा जाए, फिर वो नैचुरली है भी जो सप की पूछ के उत्ते पैर आना संग तो मारना ही होंगे। वैसे सिद्धू साहब का जो स्टैंड रहा है जदों की यह रिपोर्ट आई हैगी कमर विजय प्रताप की, उन्होंने बड़े रिपीटेडली किया है भी कांग्रेस जो इन्हें प्रोमिस किए सी कैप्टन अमरिंदर की सरकार ने छड़ के, मतलब निजी तौर पर कैप्टन अमरिंदर ने ओ नहीं डिलीवर कर पाए, लोगों ना बहुत वड्डा धोखा होया हैगा। इहदे विच तां ओ कहिंदे वी पंजाब नाल इह धोखा होया, वी मैं उहदे ते तां जस्टिफाइड लगदे हैगे नवजोत सिंह सिद्धू। नहीं, उहदे च इह ना जी, सिद्धू साहब ने इह कहना जिहड़ा हुण शुरू कीता, पहलां नहीं किहा, पहलां नहीं किहा। जदों दीआं इह घटनावां ना, उहनां दी सत्कार जो पत्नी साहिबा उस वेले पंजाब दे विच चीफ पार्लीमानी सैकटरी सी, उन्होंने कभी नहीं कहा। अच्छा, हुण दा जो कुछ ऑन रिकॉर्ड सानू मिल रहा, जो उन्हां दी गई जी, कदी रावत ने आके अमरिंदर सिंह होरां नाल उन्हां दी मुलाकात कराई, कदी रावत ने कीती, उहदे विच इही आउंदा रहा बार बार। उत्थे बरगाड़ी का जिक्र नहीं कितने आया, बेअदबी का जिक्र कितने नहीं आया, यही आउंदा रहा भी इन्हां नूं जी डिप्टी सीएम बना देना, इन्हां दा महकमा बदल देना जी, इन्हां नूं जी प्रधान बना देना पार्टी दे, यही गल्लां हुंदियां। हाँ जी हाँ जी, और मैं इस गल नूं ना बड़ी समझदा भी मैं शिद्दत नाल महसूस करदा, सियासी लोग हर मसले नूं वोटां दे फायदे लई वरत लैंदे। पहलां 84 वरत हुंदा रहा, हुण बरगाड़ी वरत हो रहा। ना 84 दा इंसाफ मिलिया, ना बरगाड़ी दा मिलना, इह भी मेरा विश्वास। इह हुण जिवें जिहड़ी हैगी आ सिट नवीं भी बणाई आ, इहो ਇਹ ਕੁਛ ਲੌਜੀਕਲ ਕਨਕਲੂਜਨ ਤੇ ਜਾਏਗਾ ਕਿ ਜਾਂ ਬਸ ਇਦਾਂ ਹੀ ਉਹ ਲਿੰਗਰਾਣੀ ਹੋਈ ਜਾਏਗਾ? ਕੀ ਲੱਗਦਾ ਤੁਹਾਨੂੰ? ਹਰੀ ਸਰ, ਮੈਂ ਸਾਰਾ ਜੋੜ ਕੇ ਸਾਰਾ ਕੀ ਗੱਲ ਕਹਿ ਸਕਦਾ ਵੀ ਜੇ ਕੰਮ ਤੁਹਾਨੂੰ ਦੇ ਦਿਓ ਤਾਂ ਤੁਸੀਂ 2 ਦਿਨਾਂ 'ਚ ਕੱਢ ਸਕਦੇ ਹੋ। ਹਾਂਜੀ, ਜਿਹੜਾ 4-4.5 ਸਾਲਾਂ 'ਚ ਨਹੀਂ ਨਿਕਲਿਆ, ਗੱਲ ਕਿੱਡੀ ਕੁ ਵੱਡੀ ਆ। ਸਿਰਫ ਇਹ ਦੇਖਣਾ ਵੀ ਜਿਹੜੇ ਅਫਸਰ ਉੱਥੇ ਮੌਜੂਦ ਸੀ ਕੀ ਉਹ ਡਿਊਟੀ 'ਤੇ ਸੀ,
ਕੀ ਉਹਨਾਂ ਦੀਆਂ ਰਵਾਨਗੀਆਂ ਪਈਆਂ ਆਪਣੇ ਆਪਣੇ ਦਫ਼ਤਰ ਦੇ ਉੱਤੋਂ, ਕਿਹੜੀ ਕਿਹੜੀ ਬੰਦੂਕ ਦੇ ਵਿੱਚ ਉਹ ਗੋਲੀ ਚੱਲੀ, ਉਹ ਬੰਦੂਕ ਕਿਹੜੇ ਥਾਣੇ ਚੋਂ ਆਈ, ਉਹਨੂੰ ਕਿੰਨੇ ਕਾਰਤੂਸ ਅਲੋਟਡ ਸੀਗੇ, ਕਿਹਦੇ ਕਹਿਣ ਤੇ ਚੱਲੀ, ਕੀ ਉੱਥੇ ਘਟਨਾ ਘਟੀ, ਗੱਲ ਤਾਂ ਇੰਨੀ ਲੱਭਣੀ ਸੀ ਨਾ। ਹਾਂਜੀ ਹਾਂਜੀ, ਇੱਕ ਤਾਂ ਮੀਡੀਆ ਨੇ ਇਹਨਾਂ ਤਿੰਨਾਂ ਕੇਸਾਂ ਨੂੰ ਨਾ ਏਦਾਂ ਰਲਗੱਡ ਕਰ ਦਿੱਤਾ, ਇਹ ਸਾਰਾ ਮਾਮਲਾ ਵਿਗਾੜ ਕੇ ਰੱਖ। ਇੱਕ ਕੇਸ ਹੈਗਾ ਮਹਾਰਾਜ ਦੇ ਸਰੂਪਾਂ ਦੀ ਚੋਰੀ ਦਾ, ਇਸ਼ਤਿਹਾਰ ਲਾਉਣ ਦਾ, ਦੂਜਾ ਬੇਅਦਬੀਆਂ ਦਾ, ਤੇ ਤੀਜਾ ਹੈਗਾ ਗੋਲੀ ਕਾਂਡ। ਇਹ ਹਰ ਇੱਕ ਚੀਜ਼ ਨੂੰ ਜਿਵੇਂ ਕੁੰਵਰ ਵਿਜੇ ਪ੍ਰਤਾਪ ਵਾਲੀ ਗੱਲ ਦੇ ਵਿੱਚ ਸਾਰਾ ਹੀ ਉਹਦੇ ਚ ਗੋਲੀ ਕਾਂਡ ਚ ਕਹਿਤਾ, ਸਾਨੂੰ ਤਾਂ ਜੀ ਬਰੀ ਹੋ ਗਿਆ ਸੀ, ਬਰੀ ਤੁਸੀਂ ਕਿੱਥੋਂ ਹੋ ਗਏ। ਪਰ ਇੱਕ ਗੱਲ ਜ਼ਰੂਰ ਹੈ, ਦੇਖੋ 84 ਨੂੰ ਬੀਤਿਆਂ, ਹੁਣ ਇਸ ਵੇਲੇ 37ਵਾਂ ਸਾਲ ਚੱਲ ਰਿਹਾ। ਜੇ ਕੋਰਟਾਂ ਨੇ ਇਨਸਾਫ਼ ਨਹੀਂ ਦਿੱਤਾ ਤਾਂ ਲੋਕ 84 ਨੂੰ ਭੁੱਲੇ ਨਹੀਂ, ਭੁੱਲਣਾ ਵੀ ਨਹੀਂ ਹੈਗਾ। ਤੇ ਜੇ ਬਰਗਾੜੀ ਦਾ ਵੀ ਨਾਂ ਮਿਲਿਆ ਤਾਂ ਭੁੱਲਣਾ ਲੋਕਾਂ ਨੇ, ਬਰਗਾੜੀ ਨੂੰ ਵੀ ਹੈ ਨਹੀਂ। ਜੇ 84 ਲਈ ਜ਼ਿੰਮੇਵਾਰ ਲੋਕ ਅੱਜ ਗਲੀਆਂ ਦੀ ਖਾਕ ਛਾਣਦੇ ਫਿਰਦੇ ਆ ਨਾ, ਜਿਹੜੇ ਬਰਗਾੜੀ ਲਈ ਜ਼ਿੰਮੇਵਾਰ ਲੋਕ ਹੈ, ਜਿਹਨਾਂ ਨੂੰ ਲੋਕ ਤੈਅ ਕਰ ਚੁੱਕੇ ਆ ਵੀ ਇਹਨਾਂ ਬੰਦਿਆਂ ਦੀ ਨਲੈਕੀ ਕਰਨ ਸਾਰਾ ਕੁਛ ਵਰਤਿਆ, ਹਾਂਜੀ, ਉਹ ਬਖਸ਼ੇ ਉਹ ਵੀ ਨਹੀਂ ਜਾਣੇ। ਹੁਣ ਪੌਰ ਸਾਹਿਬ, ਪਹਿਲਾਂ ਜਿਵੇਂ ਆਪਣੇ ਕੰਵਰ ਵਿਜੇ ਪ੍ਰਤਾਪ ਕਰਦੇ ਸੀ, ਹੁਣ ਆਪਣੇ ਜਿਹੜੀ ਅੱਜ ਵੀ ਨਵੀਂ ਬਣੀ ਆ, ਤਾਂ ਕੀ ਆ ਇਹ ਰੇਲਵੇ ਦੱਸ ਦਿਓ, ਕਿਹੜੀ ਕਿਹੜੀਆਂ ਇਸ ਵੇਲੇ ਇਨਵੈਸਟੀਗੇਟਿੰਗ ਦੇ ਜਿਹੜੀ ਏਜੰਸੀ ਬਣੀਆਂ ਹੈਗੀਆਂ, ਉਹਨਾਂ ਨੇ ਕੀ ਕਰਨਾ ਹੈਗਾ ਲੇਟੈਸਟ ਤੌਰ ਤੇ, ਕੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਤੋਂ ਬਾਅਦ ਚ ਕਿੰਨੀ ਕੁ ਦੇਰ ਆ, ਕਿੰਨਾ ਕੁ ਇਹਨਾਂ ਦੀ ਫੈਸਲਾ ਮਿਲ ਸਕਦਾ ਹੈਗਾ, ਜਾਂ ਲੋਕਾਂ ਨੂੰ ਕੀ ਕਿਉਰਿਓਸਿਟੀ ਜਾਣਨ ਦੀ ਹੈਗੀ ਆ। ਦੇਖੋ, ਇੱਕ ਤਾਂ ਜਿਹੜੀ ਬੇਅਦਬੀਆਂ ਵਾਲੀ ਸਿੱਟ ਹੈ ਨਾ, ਹਾਂਜੀ, ਜਿਹੜੀ ਜਿਹਨਾਂ ਨੇ ਆ 6 ਬੰਦੇ ਹੁਣ ਟ੍ਰੈਪ ਕੀਤੇ ਆ ਆਪਣੇ ਦੇ ਸੱਚਾ ਸੌਦਾ ਵਾਲਿਆਂ ਦੇ, ਹਾਂਜੀ, ਇੱਕ ਤਾਂ ਇਹ ਹੈਗੀ ਆ, ਇਹ ਪਹਿਲਾਂ ਖੱਟੜਾ ਸਾਹਿਬ ਕੋਲ ਸੀ, ਪਹਿਲਾਂ ਖੱਟੜਾ ਸਾਹਿਬ ਕੋਲ ਸੀ, ਜਿਹੜੀਆਂ ਪੰਜਾਬ ਦੇ ਵਿੱਚ ਹੁਣ ਰਿਟਾਇਰ ਹੋ ਗਿਆ, ਹੁਣ ਕੌਣ ਇਹਨੂੰ ਦੇਖਦਾ ਹੈਗਾ। ਨਹੀਂ, ਹੁਣ ਅੱਜ ਉਹ ਪ੍ਰਹਾਰ ਸਾਹਿਬ ਨੂੰ ਲਾਇਆ ਜੀ, ਉਹਨਾਂ ਨੇ ਕੀਤਾ ਇਹ, ਉਹਦੇ ਵਿੱਚ ਇੱਕ ਆਪਣੇ ਸਤਿੰਦਰ ਸਿੰਘ ਹੈਗੇ ਆ ਜਿਹੜੇ SSP ਮੋਹਾਲੀ, ਤੇ ਇੱਕ SSP ਫਰੀਦਕੋਟ ਹੈ ਨਾਲ ਉਹਨਾਂ ਦੇ, ਹਾਂਜੀ। ਅੱਛਾ, ਉਹਦੇ 'ਚ ਇਹ ਸੀ ਵੀ ਉਹਨਾਂ ਨੇ ਇਹ ਲੱਭਣਾ ਸੀਗਾ ਵੀ ਬੇਅਦਬੀਆਂ ਜਿਹੜੀਆਂ ਪੰਜਾਬ 'ਚ ਮਿੱਥੇ ਹੋਏ ਤਰੀਕੇ ਨਾਲ ਹੋਈਆਂ, ਸੇਮ ਆਈਡੀਓਲੋਜੀ ਨਾਲ ਹੋਈਆਂ, ਉਹਨਾਂ ਲਈ ਕੌਣ ਲੋਕ ਜ਼ਿੰਮੇਵਾਰ ਹੈ। ਹਾਂਜੀ, ਤੇ ਇਹ ਉਹਨਾਂ ਨੇ ਕਾਫੀ ਨੇੜੇ ਲੈ ਗਏ ਸੀ। ਇੱਕ ਉਹ ਮੁੰਡਾ ਜਿਹੜਾ ਮਹਿੰਦਰਪਾਲ ਸੀ, ਉਹ ਫੜਿਆ ਗਿਆ, ਉਹ ਬਾਅਦ ਦੇ ਵਿੱਚ ਉਹਦਾ ਮਰਡਰ ਹੋ ਗਿਆ ਨਾਭਾ ਜੇਲ੍ਹ ਦੇ ਵਿੱਚ, ਹਾਂਜੀ, ਇਹ ਤਾਂ ਕੰਮ ਉਹ ਕਰ ਰਹੇ ਆ। ਦੂਜਾ ਜਿਹੜਾ ਹੈਗਾ, ਜਿਹੜਾ ਹੁਣ ਹੈਗਾ, 2 ਕੇਸ ਬਣਾ ਦਿੱਤੇ ਗਏ ਗੋਲੀ ਕਾਂਡ ਵਾਲੇ, 2 ਜਗ੍ਹਾ ਗੋਲੀ ਚੱਲੀ ਸੀ, ਇੱਕ ਕੋਟਕਪੂਰੇ ਤੇ ਇੱਕ ਬਹਿਬਲ। ਹਾਂਜੀ, ਬਹਿਬਲ ਦੇ ਲਈ ਇੱਕ ਜਿਹੜੀ ਸਿੱਟ ਹੈ, ਉਹ ਤਾਂ ਪਹਿਲੇ ਕੰਮ ਜਿਹੜੀ ਕਰਦੀ ਸੀ ਆਪਣੇ ਉਹਨਾਂ ਦੀ ਕੁੰਵਰ ਵਿਜੇ ਪ੍ਰਤਾਪ ਵਾਲੀ, ਤੇ ਹੁਣ ਇਹ ਬਹਿਬਲ ਵਾਲੀ ਜਿਹੜੀ ਹੈ, ਇਹ ਨਵੀਂ ਸਿੱਟ ਜਿਹੜੀ ਆ ਹੋਂਦ ਵਿੱਚ ਆਈ ਹੈ। ਹਾਂਜੀ, ਦੇਖੋ ਕੀ ਨਤੀਜਾ ਨਿਕਲਦਾ, ਅਜੇ ਤੱਕ ਤਾਂ ਕੋਈ ਨਿਕਲਿਆ ਨੀ ਨਤੀਜਾ। ਜਿਵੇਂ ਪੰਜਾਬ ਦੀ, ਜਿਵੇਂ ਜਦੋਂ ਪੰਜਾਬ ਦੀ ਰਾਜਧਾਨੀ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਚੱਲਦਾ ਹੁੰਦਾ ਸੀ ਨਾ, ਸਾਡੇ ਬਜ਼ੁਰਗ ਜੇਲ੍ਹਾਂ ਵਿੱਚ, ਮੇਰੇ ਪਿਤਾ ਜੀ ਬਹੁਤ ਵਾਰੀ ਗਏ, ਰਾਈਟ ਫਰੋਮ 66 ਤੋਂ ਬਾਅਦ ਜਿੰਨੇ ਮੋਰਚੇ ਲੱਗੇ ਸਾਰਿਆਂ ਚ ਉਹ ਜਾਂਦੇ ਰਹੇ, ਤੇ ਉਸ ਵੇਲੇ ਵੀ ਇੰਦਰਾ ਗਾਂਧੀ ਹੁੰਦੀ ਸੀ ਤੇ ਉਹਨੇ ਕਦੀ ਕੋਈ ਕਮਿਸ਼ਨ ਬਣਾ ਦੇਣਾ, ਕਦੀ ਕੋਈ ਕਮਿਸ਼ਨ ਬਣਾ ਦੇਣਾ, ਕਮਿਸ਼ਨ ਬਣਾ ਕੇ ਜਦ ਤਾਈ ਕਮਿਸ਼ਨ ਦੀ ਰਿਪੋਰਟ ਆਉਣੀ, ਜਦ ਨੂੰ ਸਰਕਾਰ ਟੁੱਟ ਜਾਣੀ। ਇਹ ਵੀ ਡਰਾਮਾ ਮੈਨੂੰ ਇਹੀ ਲੱਗਦਾ, ਜਾਂ ਸਰਕਾਰ ਹੁਣ ਥੋੜਾ ਜਿਹਾ ਟਾਈਮ ਰਹਿੰਦਾ ਹੈਗਾ, ਮੰਨ ਲਓ ਕੁਛ 2-4 ਬੰਦੇ ਉਸ ਵੇਲੇ ਫੜ ਕੇ ਜਾਂ ਰਿਪੋਰਟ ਦੇ ਬੇਸਿਸ ਤੇ ਗਰਮਾ ਗਰਮ ਪੋਲੀਟੀਕਲ ਬੈਨੀਫਿਟ ਲੈਣੇ ਦੀ ਕੋਈ ਇੱਦਾਂ ਦੀ ਕੋਸ਼ਿਸ਼ ਕਰ ਸਕਦੀ ਹੈਗੀ ਹੈ, ਇੱਕ ਦੀ ਰਿਪੋਰਟ ਦੇ ਬੇਸਿਸ ਤੇ। ਦੇਖੋ ਜੀ, ਬਹੁਤ ਗਹਿਰੇ ਸਵਾਲ ਨੇ ਹੁਣ ਜਿਹੜੇ ਅੱਜ ਕਹਿੰਦੇ ਆ ਨਾ ਵੀ ਸਾਨੂੰ ਦੱਸੋ ਜੀ ਵੀ ਸਾਡਾ ਕਸੂਰ ਕੀ ਹੈ ਜੀ, ਸਾਡੇ ਖਿਲਾਫ਼ ਜੀ ਕਿਹੜੇ ਸਬੂਤ ਹੈ ਜੀ। ਹੁਣ ਲੋਕ ਸਬੂਤਾਂ ਅੱਖੀ ਚੱਕੀ ਫਿਰਦੇ ਆ, ਮੈਂ ਕਹਿੰਦਾ ਮੇਰੇ ਨਾਲ ਹੀ ਬਹਿਸ ਕਰ ਲੈਣ, ਜਿੱਥੇ ਮਰਜ਼ੀ ਤੁਹਾਡੇ ਟੈਲੀਵਿਜ਼ਨ ਤੇ ਕਰ ਲੈਣ, ਸਬੂਤ ਤਾਂ ਮੈਂ ਹੀ ਦੇ ਦੇਣਾ। ਹਾਂਜੀ, ਜੇ ਸਬੂਤ ਤੁਹਾਡੇ ਖਿਲਾਫ਼ ਨਹੀਂ ਸੀ ਤੇ ਤੁਸੀਂ ਜੂਨ 15 ਤੋਂ ਲੈ ਕੇ 17 ਫਰਵਰੀ ਤੱਕ ਰਾਜ ਭਾਗ ਰਿਹਾ ਤੁਹਾਡਾ, ਤੁਸੀਂ ਕਿਉਂ ਨੀ ਕੰਧਾਂ ਤੇ ਇਸ਼ਤਿਹਾਰ ਲਾਉਣ ਵਾਲਾ ਬੰਦਾ ਫੜਿਆ ਕੋਈ, ਕਿਉਂ ਨੀ ਬੇਅਦਬੀ ਕਰਨ ਵਾਲਾ ਕੋਈ ਬੰਦਾ ਫੜਿਆ, ਸਰੂਪ ਮਹਾਰਾਜ ਦੇ ਪਾਟ ਗਏ ਉਹ ਨੀ ਫੜਿਆ, ਤੁਹਾਡੀ ਸਰਕਾਰ ਸੀ, ਤੁਹਾਡੀ ਸਰਕਾਰ ਚ ਗੋਲੀਆਂ ਚੱਲੀਆਂ, ਤੁਸੀਂ FIR ਅਣਪਛਾਤੀ ਪੁਲਿਸ ਦੇ ਖਿਲਾਫ਼ ਲਿਖਦੇ, ਤੁਹਾਨੂੰ ਪਤਾ ਹੀ ਨੀ ਲੱਗਾ ਵੀ ਕਿਹੜੇ ਅਫਸਰ ਪੁਲਿਸ ਉੱਥੇ ਲੈ ਕੇ ਗਏ ਤੇ ਕਿਹਨਾਂ ਨੇ ਗੋਲੀਆਂ ਚਲਾ ਤੀ, ਹੋਰ ਸਬੂਤ ਕੀ ਹੁੰਦੇ ਆ। ਬਿਲਕੁਲ, ਜੇ ਤੁਹਾਨੂੰ ਹੁਣ ਜੇ ਕਹਿੰਦੇ ਸਾਡੇ ਖਿਲਾਫ਼ ਸਾਜਿਸ਼ ਆ ਜੀ,
ਹੁਣ ਜਿਹੜਾ ਉਹਨੂੰ ਸਿਰਸੇ ਵਾਲੇ ਨੂੰ ਮਾਫ਼ ਕਰਨਾ ਵੀ ਸਾਜਿਸ਼ ਸੀ, ਉਹ ਤਾਂ ਤੁਸੀਂ ਦਵਾਈ ਮਾਫ਼ੀ ਉਹਨੂੰ ਜਥੇਦਾਰਾਂ ਨੂੰ ਆਪਣੇ ਘਰੀ ਸੱਦ ਕੇ। ਬਿਲਕੁਲ, ਤੇ ਮਾਫ਼ੀਨਾਮੇ ਦੇ ਹੱਕ ਵਿੱਚ ਇਸ਼ਤਿਹਾਰ ਤੁਸੀਂ ਦਵਾਏ ਸ਼੍ਰੋਮਣੀ ਕਮੇਟੀ ਦੀ ਧੌਣ ਤੇ ਗੋਡਾ ਰੱਖ ਕੇ, ਉਹ ਕਿਹਨੇ ਸਾਜਿਸ਼ ਕੀਤੀ? ਤੁਸੀਂ ਉਹ ਕੀਤੀ ਨਾ, ਤੇ ਫਿਰ ਇਹਦੇ ਵਿੱਚ ਕੀ ਸਾਜਿਸ਼ ਸੀ ਵੀ ਗੁਰੂ ਕੇ ਸਿੱਖ ਸੜਕਾਂ ਚ ਬੈਠੇ ਸੀ ਇਨਸਾਫ਼ ਮੰਗਣ ਲਈ, ਤੁਸੀਂ ਉਹਨਾਂ ਨੂੰ ਵਿਹਲੜ ਕਹਿੰਦੇ ਰਹੇ, ਤੇ ਤੁਹਾਡੇ ਕੋਲ ਨਾ ਅਕਾਲੀ ਦਲ ਵਿੱਚੋਂ ਨਾ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਾ ਕੋਈ ਤਖ਼ਤਾਂ ਦਾ ਜਥੇਦਾਰ, ਜਿਹੜੇ ਮੁੰਡੇ ਦੋ ਸ਼ਹੀਦ ਹੋ ਗਏ ਉਹਨਾਂ ਦੀ ਪਿੱਠ ਤੇ ਪਰਿਵਾਰ ਦੇ ਹੱਥ ਰੱਖਣ ਤੱਕ ਨਹੀਂ ਗਿਆ, ਕੋਈ ਨਹੀਂ ਗਿਆ। ਬਿਲਕੁਲ, ਤੇ ਫਿਰ ਹੋਰ ਕੀ ਹੁੰਦੇ ਸਬੂਤ ਜੀ? ਇਹ ਭੌਰ ਸਾਹਿਬ ਪੁਰਾਣੀ ਪੋਲੀਟਿਕਸ ਨਾ ਬੜੀ ਇਸ਼ੂ ਬੇਸਡ ਪੋਲੀਟਿਕਸ ਸੀ, ਮਤਲਬ ਜਿਹੜੇ ਵੀ ਲੀਡਰ ਸੀ ਬੜੀ ਮਤਲਬ ਲੀਡਰ ਵੀ ਇੰਟੈਗਰਿਟੀ ਵਾਲੇ ਸੀ, ਉਹਨਾਂ ਦੇ ਲੋਕੀ ਇਤਵਾਰ ਵੀ ਕਰਦੇ ਸੀ, ਇਤਵਾਰ ਦੇ ਪੂਰੇ ਉਤਰਦੇ ਵੀ ਸੀ। ਅੱਜ ਕੱਲ ਜਿਹੜੇ ਹੁਣ ਪੋਲੀਟੀਕਲ ਇਸ਼ੂਜ ਹੈਗੇ ਆ, ਜਿਹੜੇ ਹੁਣ ਅਗਾਂਹ ਆਉਣੇ ਹੈਗੇ ਆ, ਅਗਲੀ ਇਲੈਕਸ਼ਨ ਤੇ ਵੀ ਆਉਣੇ ਹੈਗੇ, ਕਿਹੜੇ ਕਿਹੜੇ ਮੇਨ ਇਸ਼ੂਜ ਤੇ ਅਕਾਲੀ ਦਲ ਕਿਹੜਾ ਲੈ ਕੇ ਜਾਏਗਾ, ਕੈਪਟਨ ਅਮਰਿੰਦਰ ਸਿੰਘ ਕਿਵੇਂ ਜਾਣਗੇ, ਮਤਲਬ ਬੜਾ ਅਜੀਬ ਜਿਹਾ ਲੱਗਦਾ ਹੈਗਾ। ਉਹਨਾਂ ਦੇ ਆਪਣੇ ਹੀ ਜਿਹੜੇ ਮਿਨਿਸਟਰ MLA MP ਦੇ ਆ, ਉਹ ਕ੍ਰਿਟੀਕਲ ਆ, ਕਿਹੜਾ ਮੂੰਹ ਲੈ ਕੇ ਜਾਵਾਂਗੇ ਅਸੀਂ ਲੋਕਾਂ ਵਿੱਚ, ਇਹਦੇ ਬਾਰੇ ਕੀ ਵਿਚਾਰ ਆ? ਦੇਖੋ, ਪਹਿਲੀ ਤਾਂ ਗੱਲ ਇਹ ਹੈ ਜੀ ਵੀ ਅੱਜ ਤੱਕ ਜੋ ਕੁਛ ਹੁੰਦਾ ਰਿਹਾ ਨਾ, ਹੁਣ ਵੀ ਜਦੋਂ ਆ TV ਤੇ ਬਹਿ ਜਾਂਦੇ ਆ ਪੰਜ ਪੰਜ ਚਾਰ ਚਾਰ ਬੰਦੇ, ਪਤਾ ਨੀ ਸਾਰੇ ਵਿਸ਼ਿਆਂ ਦੇ ਉਹੀ ਮਾਹਰ ਹੈ, ਉਹੀ ਰੋਜ਼ ਸਾਰਿਆਂ ਨੂੰ ਲੋਕਾਂ ਨੂੰ ਸਲਾਹਾਂ ਦਿੰਦੇ ਆ, ਉਹੀ ਉਹ ਬੰਦੇ ਲਗਭਗ, ਹਾਂਜੀ ਠੀਕ ਹੈ, ਉਹੀ ਬੰਦੇ ਨੇ। ਅੱਛਾ, ਉਹ ਕਰਦੇ ਕੀ ਨੇ? ਜੇ ਉਹ ਕਹਿੰਦੇ ਨਾ ਵੀ ਤੁਹਾਡੇ ਰਾਜ ਚ ਆ ਹੋਇਆ ਜ਼ਿੰਮੇਵਾਰ ਤੁਸੀਂ, ਉਹ ਕਹਿੰਦਾ ਤੁਹਾਡੇ ਰਾਜ ਚ ਆ ਹੋਇਆ ਸੀ, ਤੁਸੀਂ ਨੀ ਜ਼ਿੰਮੇਵਾਰ। ਹਾਂਜੀ ਹਾਂਜੀ, ਇਸੇ ਮਿਹਣੋ ਮਿਹਣੀ ਹੋ ਜਾਂਦੀ ਆ ਵੀ ਜੇ ਮੈਂ 10 ਜੁੱਤੀਆਂ ਖਾਧੀਆਂ ਤੂੰ 20 ਖਾਧੀਆਂ ਸੀ, ਤੂੰ ਵੀ ਬਰਾਬਰ ਦਾ ਜ਼ਿੰਮੇਵਾਰ ਆ, ਇਹੀ ਕੁਛ ਹੋਈ ਆ। ਹਾਂਜੀ ਹਾਂਜੀ। ਅੱਛਾ, ਪਰ ਮੈਨੂੰ ਏਦਾਂ ਲੱਗਦਾ ਵੀ ਆ ਜਿਹੜੇ ਕੋਰੋਨਾ ਦੇ ਹਾਲਾਤ ਹੈ, ਜਿਹਨਾਂ ਨੇ ਸਾਰੀ ਦੁਨੀਆਂ ਨੂੰ ਭੈ ਭੀਤ ਕੀਤਾ ਹੋਇਆ, ਲੋਕਾਂ ਦੀ ਆਰਥਿਕਤਾ ਬਰਬਾਦ ਹੋ ਗਈ, ਕਾਰੋਬਾਰ ਖਤਮ ਹੋ ਗਏ, ਸਕੂਲ ਕਾਲਜ ਬੰਦ ਪਏ ਆ, ਬੱਚਿਆਂ ਦੀ ਪੜ੍ਹਾਈ ਨਹੀਂ ਹੋ ਰਹੀ, ਅੱਗੇ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਮਿਲ ਰਹੇ, ਛੋਟਾ ਦੁਕਾਨਦਾਰ ਮਰ ਰਿਹਾ, ਜਿਹੜਾ ਮਿਡਲ ਕਲਾਸ ਦਾ ਬੰਦਾ ਉਹਨੂੰ ਉਹਦੇ ਉੱਤੇ ਟੈਕਸਾਂ ਦਾ ਬੋਝ ਉਦਾਂ ਹੀ ਲੱਦਿਆ ਜਾ ਰਿਹਾ, ਉਹਦੀ ਇਨਕਮ ਦੇ ਸੋਰਸ ਖਤਮ ਹੋ ਰਹੇ ਆ, ਇਹਨੇ ਨਾ ਬੜੀ ਵੱਡੀ ਜਾਗਰੂਕਤਾ ਫੈਲਾਈ ਹੈ। ਮੈਨੂੰ ਏਦਾਂ ਲੱਗਦਾ ਵੀ ਜੇ ਲੋਕ ਪੰਜਾਬ ਦੇ ਹੁਣ ਸਿਆਣੇ ਹੋਣਗੇ, ਇੱਕ ਤਾਂ ਯੂਥ ਬੜਾ ਅਵੇਅਰ ਹੋਇਆ ਪਿਛਲੇ ਸਮੇਂ ਵਿੱਚ, ਬੇਸ਼ੱਕ ਕਿਸਾਨ ਅੰਦੋਲਨ ਕਰਕੇ ਜਾਂ ਹੋਰ ਐਸੀਆਂ ਗੱਲਾਂ ਕਰਕੇ, ਸੋਸ਼ਲ ਮੀਡੀਆ ਦਾ ਬੜਾ ਵੱਡਾ ਰੋਲ ਹੈ ਉਹਦੇ ਚ, ਤੇ ਹੁਣ ਮੈਨੂੰ ਏਦਾਂ ਲੱਗਦਾ ਵੀ ਜਿਹੜਾ ਕਹਿੰਦੇ ਸੀ ਨਾ ਵੀ ਤੈਨੂੰ 10 ਕਿਲੋ ਆਟਾ ਦੇ ਦਿਆਂਗੇ, ਤੈਨੂੰ ਦਾਲ ਦੇ ਦਿਆਂਗੇ, ਤੈਨੂੰ ਚਾਹ ਪੱਤੀ ਵੀ ਦੇ ਦਿਆਂਗੇ, ਤੈਨੂੰ ਖੰਡ ਵੀ ਦੇ ਦਿਆਂਗੇ, ਹੁਣ ਇਹਦੇ ਨਾਲ ਗੱਲ ਬਣਨੀ ਨੀ, ਇਹਦੇ ਨਾਲ ਗੱਲ ਬਣਨੀ। ਹੁਣ ਲੋਕ ਇਹ ਕਹਿਣਗੇ, ਪੁੱਛਣਗੇ ਇਹਨਾਂ ਨੂੰ ਲੋਕ ਵੀ ਸਾਡੇ ਬੱਚੇ ਜਦੋਂ ਮਰ ਰਹੇ ਸੀ ਤੁਹਾਡੇ ਕੋਲੋਂ ਆਕਸੀਜਨ ਦਾ ਪ੍ਰਬੰਧ ਨੀ ਹੋਇਆ, ਕੀ ਕਾਰਨ ਹੈ? ਜਦੋਂ ਸਾਡੇ ਮਾਪੇ ਹਸਪਤਾਲਾਂ ਵਿੱਚ ਪਏ ਸੀਗੇ, ਤੁਹਾਡੇ ਕੋਲੋਂ ਕੋਈ ਦਵਾਈ ਨੀ ਸੀ ਮਿਲ ਰਹੀ ਸਾਨੂੰ, ਕੋਈ ਬੈੱਡ ਖਾਲੀ ਨੀ ਸੀ ਮਿਲ ਰਿਹਾ, ਤੇ ਇਹਦੇ ਦੱਸੋ ਸਾਨੂੰ ਕਾਰਨ ਕੀ ਹੈ? ਤੁਹਾਡੀਆਂ ਨਲੈਕੀਆਂ ਕਰਕੇ ਸਾਡੇ ਬੱਚੇ ਘਰਾਂ ਚ ਬੈਠੇ ਰਹੇ, ਤੁਸੀਂ ਕੋਈ ਰੁਜ਼ਗਾਰ ਤਾਂ ਕੀ ਮੁਹੱਈਆ ਕਰਾਉਣਾ ਸੀ, ਤੁਸੀਂ ਲੋਕਾਂ ਵਿੱਚ ਐਸਾ ਹਊਆ ਪੈਦਾ ਕਰ ਦਿੱਤਾ, ਲੋਕਾਂ ਨੂੰ ਤੁਸੀਂ ਕਹਿੰਦੇ ਰਹੇ ਹਾਂ ਸੋਸ਼ਲ ਡਿਸਟੈਂਸਿੰਗ, ਤੇ ਤੁਹਾਡੀਆਂ ਰਾਜਨੀਤੀਆਂ ਖਤਮ ਹੀ ਨਹੀਂ ਹੋਈਆਂ, ਤੁਸੀਂ ਜਾ ਕੇ ਬੰਗਾਲ ਦੇ ਵਿੱਚ ਵੀ ਰੈਲੀਆਂ ਕਰਦੇ ਰਹੇ, ਤੁਸੀਂ ਪੰਜਾਬ ਚ ਵੀ ਕਰਦੇ ਰਹੇ, ਤੁਸੀਂ UP ਦੇ ਵਿੱਚ ਵੀ ਜਾ ਕੇ ਉੱਥੇ ਪੰਚਾਇਤ ਚੋਣਾਂ ਕਰਾ ਰਹੇ, ਇਹਦੇ ਲਈ ਜ਼ਿੰਮੇਵਾਰ ਕੌਣ ਲੋਕ ਹੈ? ਇਹ ਲੋਕ ਜ਼ਰੂਰ ਐਤਕੀ ਪੁੱਛਣਗੇ ਵੀ ਸਾਡੇ ਬੱਚਿਆਂ ਦੀ ਸਿਹਤ ਸਹੂਲਤਾਂ ਦਾ ਕੀ ਪ੍ਰਬੰਧ ਕਰੋਗੇ, ਸਾਡੇ ਬੱਚਿਆਂ ਦੇ ਲਈ ਵਿਦਿਆ ਦਾ ਕੀ ਪ੍ਰਬੰਧ ਕਰੋਗੇ, ਸਾਡੀ ਸੋਸ਼ਲ ਸਿਕਿਉਰਿਟੀ ਦਾ ਕੀ ਪ੍ਰਬੰਧ ਕਰੋਗੇ? ਇਹ ਹੁਣ ਆਟੇ ਚਾਲ ਵਾਲੀਆਂ ਗੱਲਾਂ ਨਾਲ ਗੱਲ ਨਹੀਂ ਚੱਲਣੀ ਵੀ ਅਸੀਂ ਸ਼ਗਨ ਸਕੀਮ ਦੇ ਤੀ ਜੀ, ਅਸੀਂ ਸਾਈਕਲ ਵੰਡ ਦਿੱਤੇ ਜੀ, ਅਸੀਂ ਟੈਲੀਫੋਨ ਦੇ ਦਿੱਤੇ ਜੀ, ਅਸੀਂ ਆਹ ਕਰਦੇ, ਇਹ ਪਖੰਡ ਨਹੀਂ ਚੱਲਣੇ। ਇੱਕ ਮੈਨੂੰ ਕੱਲ ਕਿਸੇ ਮੈਂ ਦੋਸਤ ਨਾਲ ਕਰ ਰਿਹਾ ਸੀ, ਮੈਨੂੰ ਪਤਾ ਲੱਗਾ ਹੈਗਾ ਕੁਛ ਕਿਸਾਨ ਜਥੇਬੰਦੀਆਂ ਵੀ ਐਕਟਿਵਲੀ ਪੋਲੀਟੀਕਲ ਪਾਰਟੀਸਪੇਸ਼ਨ ਬਾਰੇ ਵੀ ਸੋਚ ਰਹੀਆਂ ਹੈਗੀਆਂ, ਕਿਉਂਕਿ ਸਾਡੀ ਐਗਰੇਰੀਅਨ ਇਕੋਨਮੀ ਹੈਗੀ ਆ, ਇਹ ਵੀ ਕਾਫੀ ਵੋਟਾਂ ਲੈਣ ਲਈ ਕਾਮਯਾਬ ਹੋਏਗੀ। ਦੇਖੋ, ਹਰ ਇੱਕ ਦਾ ਹੱਕ ਹੈ ਜੀ, ਉਹਨਾਂ ਨੂੰ ਆਪਣੇ ਸੰਭਾਵਨਾਵਾਂ ਨੂੰ ਤਲਾਸ਼ ਕੇ ਜੇ ਕਰ ਲੈਣ, ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਹਾਂਜੀ ਹਾਂਜੀ। ਇੱਕ ਜਿੱਥੋਂ ਮੇਨ ਗੱਲ ਸ਼ੁਰੂ ਹੋਈ ਸੀ, ਸਿੱਧੂ ਸਾਹਿਬ ਤੇ ਮਸਲਾ ਇਹ ਬਹੁਤ ਜ਼ਿਆਦਾ ਸਪਲਿਟ ਹੋ ਗਿਆ ਹੈਗਾ ਕਿ ਸਿੱਧੂ ਸਾਹਿਬ ਹਾਲਾਂ ਇਹਨਾਂ ਦੀ ਉੱਥੇ ਚਲੋ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨਾਲ ਵੀ ਠੀਕ ਸੈਟਿੰਗ ਹੈਗੀ ਆ ਸਿੱਧੂ ਸਾਹਿਬ ਦੀ, ਪਰ ਉਹ ਲੀਡਰਸ਼ਿਪ ਕਮਜ਼ੋਰ ਹੈਗੀ ਆ। ਕਿ ਸਿੱਧੂ ਸਾਹਿਬ ਕਾਂਗਰਸ 'ਚ ਰਹਿ ਕੇ ਅਪੋਜ ਕਰਦੇ ਰਹਿਣਗੇ ਕਿ ਜਾਂ ਕਿਸੇ ਪਾਰਟੀ ਵੱਲ ਸ਼ਿਫਟ ਹੋ ਜਾਣਗੇ, ਜਾਂ ਉਹਦਾ ਪੋਲੀਟੀਕਲ ਕਿੰਨਾ ਕੁ ਬੇਸ ਹੈਗਾ ਸਿੱਧੂ ਦਾ ਅੱਜ ਕੱਲ੍ਹ? ਦੇਖੋ ਜੀ, ਦੋ ਗੱਲਾਂ ਨੇ। ਸਿੱਧੂ ਸਾਹਿਬ ਨੇ ਬਾਰ ਬਾਰ ਪਾਰਟੀਆਂ ਬਦਲ ਕੇ ਨਾ ਆਪਣੀ
ਅਕਸ ਨੂੰ ਬੜੀ ਵੱਡੀ ਢਾਲ ਹੈ। ਬੰਦੇ ਉਹ ਵਧੀਆ ਆ, ਪਰਫਾਰਮਰ ਚੰਗੇ ਆ, ਨੱਠ ਭੱਜ ਕਰਦੇ ਆ, ਬੋਲਦੇ ਚੱਲਦੇ ਵੀ ਬੜਾ ਆ, ਪਰ ਉਹ ਉਹਨਾਂ 'ਚ ਇੱਕ ਨੁਕਸ ਰਹਿ ਗਿਆ ਵੀ ਉਹ ਨਾ ਤਾਂ ਆਪਣੀ ਜਿਹੜੀ ਬੋਲੀ ਆ ਉਹ ਪੋਲੀਟੀਕਲ ਕਰ ਸਕੇ, ਨਾ ਆਪਣਾ ਪਹਿਰਾਵਾ ਪੋਲੀਟੀਕਲ ਕਰ ਸਕੇ। ਹਾਂਜੀ, ਉਹਦੇ ਲਈ ਉਹ ਜੋ ਕੁਛ ਉਹਨਾਂ ਦੇ ਮਨ 'ਚ ਆਉਂਦਾ ਉਹ ਬੋਲ ਦਿੰਦੇ ਆ, ਤੇ ਕਈ ਵਾਰੀ ਬੋਲਣ ਲੱਗੇ ਇਹ ਵੀ ਨਹੀਂ ਦੇਖਦੇ ਵੀ ਮੇਰੇ ਉੱਤੇ ਕੋਈ ਪਾਰਟੀ ਡਿਸਿਪਲਿਨ ਲਾਗੂ ਹੁੰਦਾ ਕਿ ਨਹੀਂ ਹੁੰਦਾ, ਮੈਂ ਕਿਹਦੇ ਖਿਲਾਫ਼ ਕੀ ਬੋਲਣਾ, ਕਿਹੜੇ ਦਾਇਰੇ 'ਚ ਰਹਿ ਕੇ ਬੋਲਣਾ, ਉਹ ਇਸ ਗੱਲ ਨੂੰ ਅਜੇ ਤੱਕ ਵੀ ਮੈਂ ਸਮਝਦਾ ਨਹੀਂ ਸਮਝ ਸਕਦਾ। ਔਰ ਜਿੰਨਾ ਕੁਝ ਉਹਨਾਂ ਨੇ ਕਰ ਲਿਆ ਉਹਨਾਂ ਦੀ ਜ਼ੁਬਾਨ ਦਾ ਰਾਸ ਆ ਇਹ ਵੀ ਬੀਜੇਪੀ ਵਾਲਿਆਂ ਤੋਂ ਵੀ ਉਹ ਬਹੁਤ ਦੂਰ ਹੈ, ਅਕਾਲੀ ਦਲ ਤੋਂ ਵੀ ਬਹੁਤ ਦੂਰ ਨੇ, ਤੇ ਆਹ ਵੀ ਹੁਣ ਜਿਹੜਾ ਕੈਪਟਨ ਅਮਰਿੰਦਰ ਸਿੰਘ ਨਾਲ ਪੇਚਾ ਪਿਆ ਨਾ, ਇਹ ਵੀ ਜਾਂ ਟਾਂਡਿਆਂ ਵਾਲੀ ਰਹਿਣੀ ਜਾਂ ਭਾਂਡਿਆਂ ਵਾਲੀ ਰਹਿਣੀ, ਇੱਕ ਰਹਿਣਾ ਇਹਨਾਂ। ਕੈਪਟਨ ਸਾਹਿਬ ਅੱਜ ਦੀ ਡੇਟ 'ਚ ਬੜੇ ਸਟਰੋਂਗ ਆ, ਉਹ ਉਹਨਾਂ ਦੀ ਦਿੱਲੀ ਵੀ ਮਤਲਬ ਡੋਮੀਨੈਂਸ ਬਣਦੀ ਹੈਗੀ ਆ, ਤੇ ਫਿਰ ਹਾਲ ਜਿੰਨੇ MP ਆ ਉਹ ਵੀ ਉਹਨਾਂ ਦੇ ਲੀਡਰ ਹੈਗੇ, ਗਾਂਹ ਵੀ ਰਹਿਣੇ ਦੀ ਸੰਭਾਵਨਾ ਲੱਗਦੀ ਹੈਗੀ ਆ। ਬ੍ਰੇਕਵੇ ਗਰੁੱਪ ਤਾਂ ਮੇਰੇ ਖਿਆਲ ਪਤਾ ਹੋਏਗਾ ਨੀ, ਕੀ ਲੱਗਦਾ ਤੁਹਾਨੂੰ? ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਭਾਰਤ ਸਾਹਿਬ ਤੁਹਾਨੂੰ ਦੱਸਦਾ, ਇੱਥੇ ਕੋਈ ਕ੍ਰੈਡੀਬਿਲਟੀ ਨਹੀਂ ਦੇਖਦਾ ਇੰਡੀਅਨ ਪੋਲੀਟਿਕਸ ਦੇ ਵਿੱਚ, ਕੋਈ ਕਿਸੇ ਬੰਦੇ ਦੀ ਤਾਕਤ ਨਹੀਂ ਦੇਖਦਾ ਇੱਥੇ। ਤਾਂ ਏਦਾਂ ਹੁੰਦਾ ਵੀ ਅਡਵਾਨੀ ਵਰਗਾ ਘਰ ਬੈਠਾ ਹੁੰਦਾ ਤੇ ਜਿਹੜਾ ਉਹਦੀਆਂ ਜੁੱਤੀਆਂ 'ਚ ਬੈਠਾ ਹੁੰਦਾ ਮੋਦੀ ਪ੍ਰਧਾਨ ਮੰਤਰੀ ਬਣ ਜਾਂਦਾ। ਇਹਨੂੰ ਤਾਂ ਪੋਲੀਟਿਕਸ, ਇੱਥੇ ਕੋਈ ਇਹਦੇ 'ਚ ਕੋਈ ਮੈਅਰਸ ਨਹੀਂ ਹੈਗੇ। ਟੌੜਾ ਸਾਹਿਬ ਦੀ ਜੇਲ੍ਹ ਭਾਰਤ ਸਾਹਿਬ ਨਾਲੋਂ ਵੱਧ ਸੀ, ਟੌੜਾ ਸਾਹਿਬ ਦੀ ਸੇਵਾ ਉਹਨਾਂ ਨਾਲੋਂ ਵੱਧ ਸੀ, ਐਕਸੈਪਟੇਬਿਲਟੀ ਵੱਧ ਸੀ। ਪਰ ਇਹ ਜ਼ਰੂਰੀ ਨਹੀਂ ਹੁੰਦਾ ਬਈ ਹਰ ਇੱਕ ਬੰਦਾ ਜਿਹਦੇ ਕੋਲ ਬੰਦੇ ਜ਼ਿਆਦੇ ਆ ਜੀ ਉਹ ਮੁੱਖ ਮੰਤਰੀ ਬਣ ਜਾਊ ਜਾਂ ਪ੍ਰਧਾਨ ਮੰਤਰੀ ਬਣ ਜਾਊ। ਇੱਥੇ ਤਾਂ ਰਾਜਨੀਤੀ ਦੇ ਵਿੱਚ ਤਾਂ ਖੜੇ ਖੜੋਤਿਆਂ ਨੂੰ ਛੱਡ ਕੇ ਲੋਕ ਤੁਰ ਜਾਂਦੇ। ਦੇਖਿਆ ਵੀ ਹਵਾ ਦਾ ਰੁੱਖ ਹੈ, ਲੋਕ ਉੱਧਰ ਨੂੰ ਤੁਰ ਜਾਂਦੇ ਆ। ਵੱਡੇ ਵੱਡੇ ਐਸੇ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ, ਤੇ ਰਘੁਨੰਦਨ ਲਾਲ ਭਾਟੀਆ ਪੜ੍ਹਾਈ ਕਰ ਗਏ, ਹੁਣ ਥੋੜੇ ਦਿਨ ਹੋਏ ਆ ਜਦੋਂ ਸਿੱਧੂ ਨੇ ਉਹਨਾਂ ਨੂੰ ਹਰਾਇਆ, ਤੇ ਸਿੱਧੂ ਦਾ ਕੀ ਅਕਸ ਸੀ ਤੇ ਉਹਨਾਂ ਦਾ ਕੀ ਅਕਸ ਸੀ? ਹਾਂਜੀ ਹਾਂਜੀ ਹਾਂ, ਬਿਲਕੁਲ, ਕੋਈ ਕਿਸੇ ਦੇ ਕੱਦ ਦੀ ਕੋਈ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ। ਉਹੀ ਲੋਕ ਹੈ ਪਹਿਲਾਂ ਹੁਣ ਅੱਜ ਜਿਹੜੇ ਬਾਰੋ ਬਾਰੀ ਪਰਨੋ ਪਰਨੀ ਖੇਡ ਰਹੇ ਆ, ਕਦੀ ਜਿਹਨਾਂ ਨੇ ਕਾਂਗਰਸ ਦੇ ਵਿੱਚ ਮੰਤਰੀ ਰਹੇ MLA ਰਹੇ ਉਹ ਸੁਖਬੀਰ ਦਾ ਲੜ ਪੜ ਰਿਹਾ, ਜਿਹੜੇ ਸੁਖਬੀਰ ਵਾਲੇ ਉਹਨਾਂ ਨੇ ਕਾਂਗਰਸ 'ਚ ਆ ਜਾਣ। ਬਿਲਕੁਲ ਬਿਲਕੁਲ, ਚਲੋ ਅਖੀਰ ਵਿੱਚ ਇੱਕ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਤੁਸੀਂ ਜ਼ਰੂਰ ਅਪੀਲ ਕਰੋ ਟਰਾਂਸਪੇਰੈਂਟ ਤਰੀਕੇ ਨਾਲ ਵੋਟਿੰਗ ਕਰਨ, ਜਿਹੜੀ ਉੱਦਾਂ ਦੀ ਸਰਕਾਰ ਬਣਾਉਣ ਜਿਹੜੀ ਉਹਨਾਂ ਨੂੰ ਲੱਗਦੀ ਹੈਗੀ ਆ, ਪੰਜਾਬ ਦੇ ਮਸਲੇ ਹੱਲ ਕਰਨਗੇ, ਕੋਈ ਜਿਹੜੇ ਕਰਪਸ਼ਨ ਕਰਨਗੇ ਜਾਂ ਕੋਈ ਹੋਰ ਮਾੜੀ ਇੰਟੈਗ੍ਰਿਟੀ ਵਾਲੇ ਉਹ ਲੀਡਰ ਅੱਗੇ ਨਾਂ ਲੈ ਕੇ ਆਉਣ, ਇਹ ਇੱਦਾਂ ਦਾ ਜ਼ਰੂਰ ਸੰਦੇਸ਼ ਦਿਓ। ਦੇਖੋ ਮੈਂ ਵਾਰ ਵਾਰ ਇਹ ਅਪੀਲ ਪੰਜਾਬ ਦੇ ਵਾਸੀਆਂ ਨੂੰ ਕਰਦਾ ਵੀ ਹੁਣ ਜਿਹੜੇ ਪੰਜਾਬ ਦੇ ਪੁਰਾਣੇ ਮਸਲੇ ਆ ਨਾ, ਪੈਂਡਿੰਗ ਮਸਲੇ, ਉਹ ਤਾਂ ਮੈਨੂੰ ਲੱਗਦਾ ਹਾਸ਼ੀਏ ਤੇ ਧੱਕ ਦਿੱਤੇ ਇਹਨਾਂ ਨੇ ਆਪਣੀਆਂ ਕੁਰਸੀ ਦੀਆਂ ਲੜਾਈਆਂ ਦੇ। ਹਾਂਜੀ, ਹੁਣ ਇਸ ਵੇਲੇ ਲੜਾਈ ਕੁੱਲੀ ਗੁੱਲੀ ਜੁੱਲੀ ਦੀ ਵੀ ਸ਼ੁਰੂ ਹੋ ਗਈ। ਸਾਡੇ ਸੋਰਸਿਸ ਤਾਂ ਪਹਿਲੇ ਖਤਮ ਕਰ ਦਿੱਤੇ ਗਏ ਸਿਆਸਤਦਾਨਾਂ ਨੇ, ਬੇਈਮਾਨ ਸਿਆਸਤਦਾਨਾਂ ਨੇ। ਹਾਂਜੀ, ਤੇ ਹੁਣ ਜਿਹੜੀ ਕੁੱਲੀ ਗੁੱਲੀ ਜੁੱਲੀ ਦੀ ਲੜਾਈ ਹੈ ਨਾ, ਮੈਂ ਇਹ ਸਮਝਦਾ ਵੀ ਧੜਿਆਂ ਤੋਂ ਪਾਸੇ ਹਟ ਕੇ, ਪਾਰਟੀਆਂ ਤੋਂ ਪਾਸੇ ਹਟ ਕੇ, ਕਿਉਂਕਿ ਅਕਸ ਵਾਲੇ ਲੋਕ ਜਿਹੜੇ ਇਹ ਯਕੀਨ ਦਹਾਨੀ ਕਰਾਉਣ ਵੀ ਸਾਡੇ ਕੋਲ ਆਹ ਐਜੂਕੇਸ਼ਨ ਪ੍ਰੋਗਰਾਮ ਹੈ ਤੁਹਾਡੇ ਬੱਚਿਆਂ ਲਈ, ਆਹ ਸਾਡੇ ਕੋਲ ਇੰਪਲੋਇਮੈਂਟ ਪ੍ਰੋਗਰਾਮ ਹੈ, ਅਸੀਂ ਤੁਹਾਡੇ ਬੱਚਿਆਂ ਨੂੰ ਪੜ੍ਹ ਕੇ ਆਹ ਆਹ ਰੁਜ਼ਗਾਰ ਦੇਵਾਂਗੇ, ਜਿਹੜੇ ਕਾਰੋਬਾਰੀ ਲੋਕ ਹੈ ਉਹਨਾਂ ਲਈ ਅਸੀਂ ਆਹ ਸਹੂਲਤਾਂ ਦੇਵਾਂਗੇ ਤਾਂ ਕਿ ਸਾਡਾ ਪੰਜਾਬ ਮੁੜ ਕੇ ਪੈਰਾਂ 'ਤੇ ਆ ਸਕੇ, ਅਸੀਂ ਤੁਹਾਡੀ ਸੋਸ਼ਲ ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ, ਅਸੀਂ ਤੁਹਾਨੂੰ ਯਕੀਨ ਦਵਾਉਂਦੇ ਹਾਂ ਵੀ ਸਰਕਾਰੀ ਹਸਪਤਾਲ 'ਚ ਜਦੋਂ ਤੁਸੀਂ ਦਵਾਈ ਲੈਣ ਜਾਓਗੇ ਤੁਹਾਨੂੰ ਦਵਾਈ ਵੀ ਮਿਲੇਗੀ, ਤੁਹਾਨੂੰ ਇੱਜ਼ਤ ਵੀ ਮਿਲੇਗੀ। ਜੇ ਸਰਕਾਰੀ ਬੱਸ ਤੁਸੀਂ ਬੈਠੋਗੇ ਤੁਹਾਡੀ ਪੈਂਟ ਨਹੀਂ ਪੱਟੂਗੀ ਸੀਟ ਦੀ ਨਾਲ ਦੀ ਹੋਕੂ ਪੱਟੀ ਹੋਈ, ਤੇ ਤੁਹਾਨੂੰ ਚੰਗੀਆਂ ਸੀਟਾਂ ਵਾਲੀਆਂ ਸਰਕਾਰੀ ਬੱਸਾਂ ਵੀ ਦੇਣਗੇ। ਅਸੀਂ ਜੇ ਤੁਸੀਂ ਪਿੰਡ ਦੇ ਸਕੂਲ ਦੇ ਵਿੱਚ ਬੱਚੇ ਨੂੰ ਪੜ੍ਹਾਉਣ ਜਾਓਗੇ ਤੁਹਾਨੂੰ ਜਿਹੜੇ ਪ੍ਰਾਈਵੇਟ ਲੋਕ ਲੁੱਟ ਰਹੇ ਆ ਉਹਨਾਂ ਤੋਂ ਵਧੀਆ ਵਿਦਿਆ ਵੀ ਦੇਵਾਂਗੇ ਤੇ ਮਾਹੌਲ ਵੀ ਵਧੀਆ ਸਿਰਜ ਕੇ ਦੇਵਾਂਗੇ। ਇਹ ਐਸੀਆਂ ਗੱਲਾਂ ਦੀ ਯਕੀਨ ਦਹਾਨੀ ਕਰਾਉਣ ਤੋਂ ਬਾਅਦ ਐਸੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਜਿਹੜੇ ਇਸ ਗੱਲ ਵਿੱਚ ਯਕੀਨ ਨਾ ਰੱਖਣ ਵੀ ਮੈਂ ਜਿੱਤ ਕੇ ਫਲਾਨੀ ਕੁਰਸੀ ਦੇ ਉੱਤੇ ਬੈਠਣਾ, ਇੰਨੀਆਂ ਪੈਨਸ਼ਨਾਂ ਦਾ ਹੱਕਦਾਰ ਬਣ ਜਾਣਾ, ਇੰਨੇ ਦਾ ਬਣ ਜਾਣਾ। ਲੋਕਾਂ ਲਈ ਜੂਝਣ ਵਾਲੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਉਹਨੂੰ ਰੋਕਿਆ ਜਾ ਸਕੇ। ਬਹੁਤ ਵਧੀਆ ਤੁਸੀਂ ਮੈਸੇਜ ਦਿੱਤਾ ਭੌਰ ਸਾਹਿਬ, ਲੋਕਾਂ ਨੂੰ ਸਚੇਤ ਹੋਣਾ ਚਾਹੀਦਾ ਹੈਗਾ। ਬਾਕੀ ਤੁਸੀਂ ਸਾਡੇ ਨਾਲ ਆਨਲਾਈਨ ਜੁੜੇ, ਬਹੁਤ ਬਹੁਤ ਮਿਹਰਬਾਨੀ, ਗਾਂ ਵੀ ਕਦੀ ਕਦੀ ਇਕੱਠੇ ਆਵਾਂਗੇ ਭੌਰ ਸਾਹਿਬ। ਥੈਂਕ ਯੂ ਵੈਰੀ ਮਚ ਸਰ, ਥੈਂਕ ਯੂ ਥੈਂਕ ਯੂ।